जिमीदार दे तीन पुत्र सी भाई, जो तीन पुत्र सी ना वो दो कहिंदे भी असी तां फौज च जाना है, जो भी फौज च जाना है। वो तीजा ती कुमारी ती दो व्याहे हुए सी, वो कहिंदा ये फौज च जाणगे भी मैं तां आप फौज च जाऊँगा, भी मैं कातों ना जावा। ओरी माँ कहन लगी भी पुत चल तू मेरा सहारा है, मैनू मांगरों इन्हों के बच्चे घट ही गौर करते ने मेरी, चल तू घर ही रह जा। कहना ना माता जो मैं सैट हो गया मैं तो तेनू भी उत्थी ले जाऊँ। चल भाई जेड़ दे हूँ ब्याहे हुए सी जेड़े उन्होंने तो घर आनिया ने सौ सौ पदार्थ बना के देने से उन्होंने, जेड़ा हूँ कमारा थी वो कह लगी भी लाए तो गल नहीं कर दिता मूँह चो, पहले ही तैयार हो जाता है भी बड़ा पंगा छिड़िया। तो चल वो कह नहीं है दोनों दराणी जठाणी ने राय करी भी पहला आप इसे नहीं भेज दें भी तुम बाद जायो साढ़ा घ्यो पाया पैसे तो सू पनीरिया पनूरिया खोए खुए बना के देवे। चल भाई वो तो हो गया तैयार, जो तैयार हो गया वह नाम से लल्लू भाई जेड़ा छोटा सी, जो हो गया तैयार ना चल वो कहती उन्हों की माता कहती भाई मैं इतों तो नहीं उठाया जाता भी लल्लू ने फौज की नौकरी जाना कर भी इनू सवेरे तुसी कोई चीज़ वस्त बना के दे दो रास्ते छक लूगा ये। वो कहनिया लै हूँ चलो माता जी बना देंगे ठीक है। चलो भाई वह तो सवेरे चार बजे उठिया उन्होंने कहा भी चूरी कुट दें हूँ कितने इनू बनावे खोए पंजीरियाँ। चल भाई उन्होंने तो दोनों ने उठ के ना तड़के चार बजे पंजीरी अपनी प्रशादे पका ले मोटे मोटे चूरी कुटती, चूरी जो कुटती बिच पा दी जहर भी ये तो सानू बड़ा तंग करता है कितने नहीं जान दिता मूहरे तैयार हो जाता। चल भाई वह कहना भी कहनी लै लल्लू तेने चूरी कुटती रास्ते च खाई अपनी जूह लंघ के छकी इनू रही ना कितने छकन बै जी लै हूँ तू रोटी खा जा। चल वह कहना भी ठीक है भाभी जी जिम्मे थोड़ा हुक्म है मैं उवें करूँ भी। चलो भाई वह तुरया गया तुरया गया जाके जिथे थक गया ना भी उत्थे उन्हें दरख्त के नाल तो वह परना बनता जेडे तो बिच चूरी बनी हुई सी वो तो भाई पै गया। जो थके हुए नींद आ गई उठ के उन्हें कहा भी लै हूँ मैं चूरी छक ला फिर आप गाहां तुरांगे हजे तो दूर है जिथे आपने पहुँचना है। चलो भाई वह तो उधरों उन्हें कहा मैं मूँह हाथ धोया वा वो पानी है उधरों भाई आ पिंडां च हांथी लई फिरदे हुंदे ने बाबे। चलो दाणा कोई दाने पा दिंदा है कोई आटा पा दिंदा है वो आपदे बच्चों का पालन का प्रबंध करते ने। चलो भाई वो तो मूँह हाथ धोन गया जो नेड़े हाथी आ गया हाथी ने तो भाई वह परना खोलिया उहदी पंजीरी खा गया। वो कहन लग्या ओए मैं तो भलिया थक्या पिया ती भी बाबा जी तुसी इहनू रोक लैंदे। वह कहिंदे भी सानू की पता भाई की ये करदा इह असीं तां कहा ऊई सुंड नाल ताहां तो कोई चीज़ लाउंदा। चल भाई उहने तां आके ना हांथी दे जोर दी मुक्की मारी गुस्से च आके हुण पंजीरी च जहर पाई हुई थी उस च भाई चूरी च जहर पाई हुई सी जदों हांथी दी पंजोह खाधी हुई थी जहर वाली चूरी हांथी तां भाई गेड़े जे खांदा डिग के उत्थी मर गया। जदों मर गया ना तो दूर तक धूमा पै गया भी यह जहा बंदा उत्थे जंगल रोही भी आवान च बैठा है उन्हें तो हाथी मारता मुक्की मार के हूँ पता उन्हू नहीं सी बेचारे नू। चल भाई हौली हौली राजे कोले खबर पहुँच गई कहिंदे भी राजन अपने राज च तां इह जिहा बंदा आया उन्हें तो हाथी मारता मुक्की मार के। चल राजा कहना भी बुलाओ उन्हू। चल भाई राजे दे कोले वग गया कचहरी लगी कहना ताए हाथी किवें मारता कहना जी मेरे उन्हू भी पता लग गया भी ये कोई मैनू आहो करनगे नौकरी नौकरी देणगे कहना जी मेरे हत्थां च बड़ा बल है मैं तकड़ा ही बहुत हाँ हाथी की मैं तो शेर वगैरह नहीं आन दिता।
ਚੱਲ ਭਾਈ ਉਹਨਾਂ ਨੇ ਕਿਹਾ, ਰਾਜੇ ਨੇ ਕਿਹਾ ਵੀ ਇਹੋ ਜਿਹਾ ਬਲਵਾਨ ਬੰਦਾ ਤਾਂ ਆਪਾਂ ਨੂੰ ਰੱਖਣਾ ਚਾਹੀਦਾ ਕੋਲ। ਚੱਲ ਭਾਈ ਉਹ ਤਾਂ ਰਾਜੇ ਦੇ, ਰਾਜਾ ਕਹਿੰਦਾ ਵੀ ਤੂੰ ਜੇ ਮੇਰੇ ਮਹਿਲਾਂ 'ਚ ਇੱਥੇ ਰਹਿ ਜੇ। ਕਹਿੰਦਾ ਹਾਂਜੀ ਮੈਂ ਤਾਂ ਨੌਕਰੀ ਕਰਨੀ ਆ, ਤੁਸੀਂ ਮੈਨੂੰ ਨੌਕਰੀ ਦੇ ਦਿਓ, ਬਾਕੀ ਤਾਂ ਮੈਂ ਪ੍ਰਸ਼ਾਦਾ ਪਾਣੀ ਨੂੰ ਹੀ ਛਕਣਾ, ਮੈਂ ਤਾਂ ਇਕੱਲਾ ਹੀ ਹਾਂ, ਮੇਰੇ ਕੋਈ ਬੱਚਾ ਨਹੀਂ, ਘਰ ਵਾਲੀ ਕੁਛ ਨਹੀਂ ਹੈਗਾ, ਮੈਂ ਤਾਂ ਇਕੱਲਾ ਹੀ ਹਾਂ, ਇੱਕ ਮੇਰੀ ਮਾਤਾ ਹੈ। ਉਹ ਕਹਿੰਦੇ ਕੋਈ ਗੱਲ ਨਹੀਂ, ਤੇਰੀ ਮਾਤਾ ਨੂੰ ਅਸੀਂ ਭੇਜ ਦਿਆ ਕਰਾਂਗੇ ਸਮਾਨ ਇੱਥੋਂ, ਪੈਸਾ ਧੇਲਾ। ਚਲੋ ਭਾਈ ਉਹ ਤਾਂ ਲੋਕਾਂ ਨੇ ਤਾਂ ਆ ਕੇ ਕਿਹਾ ਵੀ ਮਹਾਰਾਜ ਆਪਣੇ ਤਾਂ ਰਾਜੇ ਨੂੰ ਵੀ ਆਪਣੇ ਤਾਂ ਜੰਗਲ 'ਚ ਤੁਹਾਡੇ ਰਾਜ 'ਚ ਤਾਂ ਸ਼ੇਰ ਬਹੁਤ ਵੱਡਾ ਆ ਗਿਆ, ਵੀ ਤੁਹਾਡੇ ਬਲਵਾਨ ਨੂੰ ਭੇਜੋ, ਸ਼ੇਰ ਨੂੰ ਮਾਰੂਗਾ ਵੀ ਉਹ ਤਾਂ ਬਹੁਤ ਲੋਕਾਂ ਦਾ ਨੁਕਸਾਨ ਕਰਦਾ। ਚੱਲ ਭਾਈ ਉਹ ਤਾਂ ਨਾ ਜਦੋਂ ਦੱਸਤਾ ਉਹਨੂੰ ਵੀ ਭਾਈ ਆਪਣੇ ਐਂ ਕਰਕੇ ਜੇ ਜੰਗਲ 'ਚ ਰਾਜਾ ਸ਼ੇਰ ਹੈ ਵੀ ਉਹ ਸਾਰੇ ਜਾਨਵਰਾਂ ਦਾ ਰਾਜਾ ਹੁੰਦਾ ਹੈ, ਵੀ ਤੂੰ ਸ਼ੇਰ ਦਾ ਸ਼ਿਕਾਰ ਕਰ ਲਏਗਾ। ਉਹ ਕਹਿੰਦਾ ਵੀ ਹਾਂ ਜੀ ਮੈਂ ਕਰ ਲੂੰ। ਚੱਲ ਭਾਈ ਉਹਨੂੰ ਇੱਕ ਤਾਂ ਦੇਤੀ ਬਹਾ ਦੇਤਾ ਕਿਰਪਾਨ ਦੇਤੀ ਰਾਜੇ ਨੇ, ਕਹਿੰਦਾ ਵੀ ਜਦੋਂ ਤੇਰੇ ਕੰਨੀ ਆਊ ਗਲ 'ਚ ਮਾਰੀ। ਚੱਲ ਭਾਈ ਉਹਨੇ ਕਿਹਾ ਵੀ ਠੀਕ ਹੈ ਜੇ, ਕਹਿੰਦਾ ਲੋਕਾਂ ਨੂੰ ਮੇਰੇ ਨਾਲ ਭੇਜ ਦਿਉ। ਚੱਲ ਭਾਈ ਵਗ ਗਏ ਵੀ ਸ਼ੇਰ ਮਾਰਨਾ ਅੱਜ ਤਾਂ ਉਹ ਲੱਲੂ ਨੇ। ਚੱਲ ਭਾਈ ਉਹ ਤਾਂ ਜਦੋਂ ਐਂ ਦੇਖ ਲਿਆ ਉਹਨੇ ਸ਼ੇਰ, ਉਹ ਤਾਂ ਦਰਖਤ 'ਤੇ ਚੜ ਗਿਆ ਭਾਈ, ਉਹ ਤਾਂ ਡਰੇ, ਉਹ ਬਲ ਤਾਂ ਉਹਦੇ ਹੱਥਾਂ 'ਚ ਹੈ ਹੀ ਨਹੀਂ ਸੀ, ਬਸ ਉਹ ਤਾਂ ਊਈਂ ਕੋਈ ਮਹਾਰਾਜ ਨੇ ਉਹ ਕਰਤੀ ਉਹਦੀ। ਚੱਲ ਭਾਈ ਉਹ ਤਾਂ ਜਦੋਂ ਸ਼ੇਰ ਆਇਆ, ਸ਼ੇਰ ਤਾਂ ਉਹਦੇ ਕੰਨੀ ਨੂੰ ਟੁੱਟ ਟੁੱਟ ਪਵੇ ਤਾਂ ਹਾਂ ਦਰਖਤ 'ਤੇ ਬੈਠੇ ਕੰਨੀ, ਉਹਦੇ ਤਾਂ ਭਾਈ ਡਰਦੇ ਦੇ ਨਾ ਹੱਥ 'ਚੋਂ ਕਿਰਪਾਨ ਛੁੱਟ ਗਈ। ਜਦੋਂ ਐਂ ਸ਼ੇਰ ਨੇ ਉੱਪਰ ਨੂੰ ਮੂੰਹ ਕਰਕੇ ਟੱਡਿਆ ਮੂੰਹ, ਉਹਦੇ ਤਾਂ ਭਾਈ ਮੂੰਹ 'ਚ ਵੜ ਗਈ ਕਿਰਪਾਨ, ਉਹਦੀ ਤਾਂ ਰਗ ਵੱਢੀ ਗਈ ਸ਼ੇਰ ਦੀ, ਤਾਂ ਸ਼ੇਰ ਤਾਂ ਲੰਬੀਆਂ ਤਾਣ ਕੇ ਪੈ ਗਿਆ। ਚਲੋ ਉਹਨੇ ਕਿਹਾ ਵੀ ਆਹ ਵੀ ਕਰਤਾ ਮਹਾਰਾਜ ਨੇ ਕੰਮ ਆਪਣਾ, ਵੀ ਇਹ ਵੀ ਮਹਾਰਾਜ ਨੇ ਕਰਤਾ ਕੰਮ, ਵਧੀਆ ਹੋਇਆ ਤਾਂ। ਚੱਲ ਭਾਈ ਉਹ ਦਰਖਤ ਤੋਂ ਉਤਰਿਆ ਵੀ ਹੁਣ ਤਾਂ ਮਰ ਗਿਆ ਸ਼ੇਰ, ਉਤਰਿਆ ਭਾਈ ਗੜ ਵੱਢ ਲਿਆ ਸ਼ੇਰ ਦਾ, ਵੱਢ ਕੇ ਗੜ ਉਹ ਤਾਂ ਰਾਜੇ ਦੇ ਮਹਿਲਾਂ 'ਚ ਲੈ ਗਿਆ। ਭਾਈ ਰਾਜੇ ਨੇ ਤਾਂ ਉਹਨੂੰ ਥਾਪੀਆਂ ਦਿੱਤੀਆਂ ਵੀ ਭਾਈ ਤੂੰ ਤਾਂ ਬੜਾ ਬਲਵਾਨ ਹੈ, ਸੱਚੀ ਬਲਵਾਨ ਹੈ, ਤੂੰ ਤਾਂ ਪਹਿਲਾਂ ਹਾਥੀ ਮਾਰਤਾ, ਹੁਣ ਤਾਂ ਸ਼ੇਰ ਵੀ ਮਾਰ ਲਿਆ, ਤੂੰ ਤਾਂ ਤੈਨੂੰ ਤਾਂ ਮੈਂ ਪੱਕਾ ਹੀ ਰੱਖੂੰ। ਉਹ ਕਹਿਣ ਲੱਗਿਆ ਵੀ ਠੀਕ ਹੈ ਮਹਾਰਾਜ ਮੈਨੂੰ ਰੱਖ ਲਓ, ਮੈਂ ਤਾਂ ਨੌਕਰੀ ਕਰਨੀ ਜਾਂਦਾ ਸੀ। ਚੱਲ ਭਾਈ ਜਦੋਂ ਸ਼ੇਰ ਮਾਰ ਲਿਆ ਆ, ਕੁਦਰਤ ਮਹਾਰਾਜ ਦੀ ਭਾਈ, ਰਾਣੀ ਦੀਆਂ ਤਾਂ ਟੂਮਾਂ ਚੋਰੀ ਹੋ ਗਈਆਂ। ਜਦੋਂ ਟੂਮਾਂ ਚੋਰੀ ਹੋ ਗਈਆਂ ਨਾ, ਉਹ ਰਾਣੀ ਕਹਿਣ ਲੱਗੀ ਵੀ ਮੈਂ ਤਾਂ ਉਹੀ ਟੂਮਾਂ ਲੈਣੀਆਂ ਨੇ, ਨਹੀਂ ਤਾਂ ਮੈਂ ਬਸ ਮਰਨ ਵਰਤ ਧਾਰ ਲਿਆ, ਨਾ ਕੁਛ ਖਾਵਾਂ ਨਾ ਕੁਛ ਪੀਵਾਂ, ਬਸ ਆ ਪਈਆਂ। ਰਾਣੀਆਂ ਦੀ ਜਿੱਦ ਬਹੁਤ ਵੱਡੀ ਹੁੰਦੀ ਹੈ। ਚੱਲ ਭਾਈ ਉਹਨਾਂ ਨੇ ਕਿਹਾ ਵੀ ਚੋਰ ਵੀ ਆਪਾਂ ਹੁਣ ਕਹਿੰਦੇ ਹਾਂ ਉਹਨੂੰ ਭਾਈ ਨੂੰ। ਚੱਲ ਰਾਜੇ ਨੇ ਫਿਰ ਮਹਿਲਾਂ 'ਚ ਮੰਗਾ ਲਿਆ, ਜਦੋਂ ਮਹਿਲਾਂ 'ਚ ਮੰਗਾ ਲਿਆ, ਉਹ ਕਹਿਣ ਲੱਗਿਆ ਵੀ ਐਂ ਕਰਕੇ ਰਾਣੀ ਸਾਹਿਬ ਦੀਆਂ ਟੂਮਾਂ ਚੋਰੀ ਹੋ ਗਈਆਂ, ਵੀ ਮੈਂ ਰਾਣੀ ਨੂੰ ਬਹੁਤ ਜ਼ੋਰ ਲਾਇਆ ਵੀ ਆਪਣੇ ਕਿਹੜਾ ਤੋੜਾ ਕਾਸੇ ਦਾ, ਵੀ ਹੋਰ ਉਹਨਾਂ ਜੀ ਕਰਾ ਦਿੰਦੇ ਹਾਂ। ਵੀ ਰਾਣੀ ਤਾਂ ਹੁਣ ਪੱਟੀ ਲਈ ਪਈ ਹੈ, ਕਹਿੰਦੀ ਹੈ ਵੀ ਮੈਂ ਤਾਂ ਸਾਮੀਆਂ ਲੈਣੀਆਂ ਨੇ, ਹੋਰ ਨਹੀਂ ਕੋਈ ਲੈਣੀ। ਵੀ ਭਾਈ ਜੇ ਤੂੰ ਕੋਈ ਹੱਲ ਕਰ ਸਕੇ, ਕਹਿੰਦਾ ਵੀ ਜੀ ਹਾਂ ਕਰ ਦੂੰ। ਚੱਲ ਉਹਨੇ ਸਾਰੇ ਮਹਿਲਾਂ 'ਚ ਗੇੜਾ ਦਿੱਤਾ, ਕਹਿੰਦਾ ਵੀ ਇੱਥੇ ਮੈਨੂੰ ਜਗ੍ਹਾ ਦੇ ਦਿਉ ਸੌਣ ਵਾਸਤੇ, ਵੀ ਮੈਂ ਤਾਂ 2-4 ਦਿਨਾਂ 'ਚ ਹੀ ਤੁਹਾਡੀਆਂ ਟੂਮਾਂ ਕਢਾ ਦੂੰ। ਚਲੋ ਭਾਈ ਟੂਮਾਂ ਚੱਕੀਆਂ ਸੀ ਉਹ ਜਿਹੜੀਆਂ ਉਹਦੀਆਂ ਨੌਕਰਾਣੀਆਂ ਸੀ ਉਹਨਾਂ ਨੇ। ਚਲੋ ਭਾਈ ਉਹ ਕਹਿਣ ਲੱਗੇ ਵੀ ਕਿਤੇ ਮਰਜ਼ੀ ਡਾ ਨਾ ਮੰਜਾ, ਤਾਂ ਸਾਰੇ ਤੇਰੀ ਨੇ ਮਹਿਲ, ਨਹੀਂ ਮੈਂ ਤਾਂ ਤੈਨੂੰ ਰਾਜ ਭਾਗ ਦੇਣ ਨੂੰ ਵੀ ਤਿਆਰ ਹਾਂ। ਰਾਜਾ ਕਹਿੰਦਾ ਜਦੋਂ ਤੂੰ ਐਡੇ ਮੇਰੇ ਉਲਝੇ ਕੰਮ ਕੱਢਦਾ ਵੀ ਨਹੀਂ ਮੇਰੀ ਰਾਣੀ ਮਰ ਜੂ ਭੁੱਖ ਤੇਰੀ ਮਾਰੀ, ਵੀ ਮੇਰੀ ਰਾਣੀ ਦੀਆਂ ਟੂਮਾਂ ਕਢਾ ਦੇ। ਚੱਲ ਭਾਈ ਉਹਨੇ ਤਾਂ ਉੱਥੇ ਨੌਕਰਾਂ ਨੇ ਉਹਦਾ ਮੰਜਾ ਡਾ ਤਾ, ਬਿਸਤਰਾ ਦੇ ਤਾ, ਕਹਿੰਦਾ ਵਿਛਾਊਂ ਤਾਂ ਮੈਂ ਆਪੇ। ਚੱਲ ਨਹੀਂ ਤਾਂ ਉਹ ਆਪਦਾ ਬਿਸਤਰਾ ਵਿਛਾਈ ਜਾਂਦਾ ਹੈ, ਨਹੀਂ ਕਹੀ ਜਾਂਦਾ ਅੱਜ ਤਾਂ ਚੋਰੀ ਕਢਾ ਕੇ ਛੱਡਣੀ ਹੈ, ਬਸ ਨਹੀਂ ਤਾਂ ਫਿਰ ਮੈਨੂੰ ਲੱਲੂ ਨਾ ਆਖਿਓ, ਅੱਜ ਤਾਂ ਮੈਂ ਚੋਰੀ ਕਢਾ ਕੇ ਛੱਡਣੀ ਹੈ। ਜੇ ਮੈਨੂੰ ਪਤਾ ਤਾਂ ਹੈਗਾ ਵੀ ਕਿਹਦੇ ਕੋਲ ਆ ਉਹ ਚੋਰੀ, ਬਸ ਜੇ ਤਾਂ ਕਿਸੇ ਨੇ ਅੰਦਰ ਗਤੀ ਦੇਤੀ ਚੀਜ਼, ਉੱਥੇ ਨੌਕਰੀ ਉਹ ਨੌਕਰਾਣੀਆਂ ਕੰਮ ਕਰਦੀਆਂ ਸੀ ਬਾਈ ਜਿੱਥੇ ਉਹਨੇ ਮੰਜਾ ਉਠਾਇਆ ਸੀ,
ਤੇ ਅੱਜ ਤਾਂ ਮੈਂ ਚੋਰੀ ਕਢਾ ਕੇ ਛੱਡੂ ਨਹੀਂ ਮੈਨੂੰ ਲੱਲੂ ਨਾ ਜਾਣਿਆ ਚੱਲ ਭਾਈ ਉਹ ਤਾਂ ਡਰ ਗਿਆ ਕਹਿੰਦਾ ਚੋਰੀ ਤਾਂ ਕਢਾਊਂ ਊਂ ਤਾਂ ਮੈਂ ਕੁਛ ਨਹੀਂ ਕਹਿੰਦਾ ਵੀ ਨਹੀਂ ਤਾਂ ਫਿਰ ਸਣੇ ਬੱਚੇ ਕੋਲੂ ਪੀੜ ਦੂੰ ਜੇ ਮੈਨੂੰ ਊਂ ਕਢਾਉਣੀਆਂ ਪਈਆਂ ਪਤਾ ਮੈਨੂੰ ਪੱਕਾ ਹੈ ਵੀ ਜਿਹਦੇ ਕੋਲੇ ਵੀ ਹੈਗੀਆਂ ਨੇ ਭਾਈ ਉਹ ਤਾਂ ਡਰ ਗਿਆ ਉਹ ਇੱਕ ਦੂਜੀ ਨੂੰ ਕਹਿਣ ਲੱਗੀ ਵੀ ਆਪਾਂ ਦੇ ਦੇਈਏ ਭਾਈ ਇਹ ਤਾਂ ਰਾਜੇ ਦੇ ਕੋਈ ਜੋਸਤ ਵਾਲਾ ਹੀ ਹੈ ਬਾਹਲਾ ਵੱਡਾ ਉਹ ਹੈਗਾ ਵੀ ਆਪਾਂ ਜੇ ਅਸੀਂ ਅੰਦਰ ਵੜ ਕੇ ਇਹਨੂੰ ਦੇ ਦੇਈਏ ਵੀ ਫਿਰ ਚੰਗੀ ਗੱਲ ਹੈ ਨਹੀਂ ਆਪਣਾ ਖਬਰਾ ਕੀ ਜਲੂਸ ਕੱਢੂ ਇਹ ਚੱਲ ਭਾਈ ਉਹ ਜਦੋਂ ਟਿਕਟ ਗਿਆਰਾ ਜਿਹਾ ਹੋ ਗਿਆ ਉਹ ਕਹਿੰਦੀਆਂ ਵੇ ਵੀਰਾ ਕਹਿੰਦਾ ਹਾਂ ਭਾਈ ਦੱਸੋ ਕਹਿੰਦੀਆਂ ਟੂਮਾ ਨੇ ਸਾਡੇ ਕੋਲ ਤੂੰ ਸਾਡਾ ਬਿਰਬਾ ਨਾ ਪਾਈ ਰਾਜਾ ਤਾਂ ਸਾਨੂੰ ਮਾਰ ਦੂਗਾ ਵੀ ਤੈਨੂੰ ਅਸੀਂ ਉਈ ਅੰਦਰ ਗਤੀ ਲਿਆ ਕੇ ਫੜਾ ਦਿੰਦੇ ਹਾਂ ਉਹ ਕਹਿੰਦਾ ਵੀ ਮੈਨੂੰ ਤਾਂ ਪਤਾ ਹੈ ਭਾਈ ਨੇ ਵੀ ਟੂਮਾ ਤੁਹਾਡੇ ਕੋਲ ਨੇ ਜੇ ਤਾਂ ਮੈਨੂੰ ਐਂ ਫੜਾ ਦੂੰ ਫਿਰ ਤਾਂ ਬਾਹਲੀ ਸੋਹਣੀ ਗੱਲ ਹੈ ਨਹੀਂ ਮੈਂ ਫਿਰ ਕਢਾ ਤਾਂ ਡੰਡੇ ਨਾਲ ਲੈਣੀਆਂ ਹੀ ਨੇ ਮੈਂ ਤਾਂ ਹਾਥੀ ਮਾਰਿਆ ਸ਼ੇਰ ਮਾਰਿਆ ਤੁਸੀਂ ਕਿਹਦੀਆਂ ਵਿਚਾਰੀਓ ਮੈਨੂੰ ਤਾਂ ਪਤਾ ਹੈ ਵੀ ਤੁਹਾਡੇ ਫਲਾਨੇ ਥਾਵੇਂ ਪਈਆਂ ਨੇ ਤੁਹਾਡੇ ਕੋਲ ਉਹ ਕਹਿੰਦੀਆਂ ਹਜੇ ਤਾਂ ਉਰੀ ਨੇ ਅਸੀਂ ਤਾਂ ਘਰੇ ਵੀ ਨਹੀਂ ਲਗਾਈਆਂ ਉਹ ਕਹਿੰਦਾ ਫਿਰ ਲਿਆ ਕੇ ਫੜਾ ਦਿਓ ਮੈਨੂੰ ਹੁਣੇ ਲਿਆ ਕੇ ਫੜਾ ਦਿਓ ਭਾਈ ਮੈਂ ਨਹੀਂ ਤੁਹਾਡਾ ਨਾਮ ਲੈਂਦਾ ਚੱਲ ਭਾਈ ਉਹਨਾਂ ਨੇ ਤਾਂ ਟੂਮਾਂ ਫੜਾ ਤੀਆਂ ਅਤੇ ਉਹ ਤਾਂ ਧਰਕੇ ਸਰਾਣੇ ਸੌਂ ਗਿਆ ਆਰਾਮ ਨਾਲ ਸਵੇਰੇ ਉੱਠਿਆ ਰਾਜੇ ਦੀ ਕਚਹਿਰੀ ਲੱਗੀ ਅਤੇ ਇਸ਼ਨਾਨ ਪਾਨ ਲੱਲੂ ਨੇ ਵੀ ਕਰ ਲਿਆ ਭਾਈ ਤਿਆਰ ਬਿਆਰ ਹੋ ਕੇ ਚੱਲ ਰਾਜਾ ਕਹਿਣ ਲੱਗਿਆ ਬੁਲਾਓ ਸਿੰਘ ਜਿਹੜਾ ਪਿਆ ਆਪਣੇ ਮਹਿਲਾਂ 'ਚ ਚੱਲ ਭਾਈ ਉਹਦੇ ਨੌਕਰਾਂ ਚਾਕਰਾਂ ਨੇ ਕਿਹਾ ਭਾਈ ਤੁਹਾਨੂੰ ਰਾਜਾ ਸਾਹਿਬ ਨੇ ਬੁਲਾਇਆ ਚੱਲ ਉਹਨੇ ਤਾਂ ਚੱਕੀ ਟੂ ਮਾਲੀ ਪਟੋਕਲੀ ਵੱਗ ਗਿਆ ਕਹਿੰਦਾ ਹਾਂਜੀ ਦੱਸੋ ਰਾਜਨ ਉਹ ਕਹਿੰਦੇ ਵੀ ਜਿਹੜਾ ਤੁਹਾਨੂੰ ਕੰਮ ਕਿਹਾ ਤੀ ਹੋ ਗਿਆ ਕਹਿੰਦਾ ਹਾਂਜੀ ਹੋ ਗਿਆ ਲੱਲੂ ਦੇ ਮੂਹਰੇ ਕੀ ਅੜ ਜੂਗਾ ਕੰਮ ਟੂਮਾਂ ਦੱਸੋ ਕਈਆਂ ਕਈਆਂ ਹੀ ਤੀਆਂ ਉਹ ਕਹਿੰਦੇ ਵੀ ਇਹੋ ਜਿਹਾ ਹਾਰ ਤੀ ਇੰਨੀਆਂ ਹੀ ਸ਼ਾਂਪਾਂ ਤੀ ਇੰਨੀਆਂ ਹੀ ਚੂੜੀਆਂ ਤੀਆਂ ਚੱਲ ਸਾਰੀਆਂ ਉਹਨੇ ਤਾਂ ਰਾਜੇ ਦੇ ਮੂਹਰੇ ਮੇਜ 'ਤੇ ਚਿਣ ਚਿਣ ਕੇ ਰੱਖਦੀਆਂ ਕਹਿੰਦਾ ਰਾਜਨ ਸਿਆਣੋ ਆਹੀ ਨੇ ਕਹਿੰਦਾ ਵੀ ਹਾਂ ਰਾਜਾ ਕਹਿੰਦਾ ਇਹੀ ਨੇ ਮੇਰੀਆਂ ਹੱਥੀਂ ਕਰਾਈਆਂ ਹੋਈਆਂ ਨੇ ਚੱਲ ਭਾਈ ਜਦੋਂ ਰਾਣੀ ਸਾਹਿਬ ਨੂੰ ਵੱਗ ਗਿਆ ਸੁਨੇਹਾ ਵੀ ਤੁਹਾਡੀਆਂ ਟੂਮਾਂ ਮਿਲ ਗਈਆਂ ਰਾਣੀ ਵੀ ਭੱਜ ਕੇ ਆਈ ਭਾਈ ਰਾਜੇ ਨੇ ਤਾਂ ਰਾਜੇ ਨੇ ਅਤੇ ਰਾਣੀ ਨੇ ਤਾਂ ਉਹਨਾਂ ਦੇ ਉਹਦੇ ਪੈਰੀਂ ਹੱਥ ਲਾਏ ਲੱਲੂ ਦੇ ਕਹਿੰਦੇ ਵੀ ਦੱਸ ਹੁਣ ਤਾਂ ਕੀ ਲੈਣਾ ਹੁਣ ਤਾਂ ਇੱਥੋਂ ਕੋਈ ਕੰਮ ਨਹੀਂ ਕਰਾਉਂਦੇ ਬਸ ਤੂੰ ਉਹ ਕਹਿੰਦਾ ਵੀ ਅੱਧੇ ਰਾਜ ਭਾਗ ਦੀ ਗੱਲ ਹੋਈ ਤੀ ਛੱਡ ਦੇ ਰਾਜਾ ਕਹਿੰਦਾ ਵੀ ਹਾਂ ਭਾਵੇਂ ਸਾਰੇ ਹੀ ਲੈ ਲੈ ਸਾਡੇ ਵੀ ਕੋਈ ਬੱਚਾ ਨਹੀਂ ਹੈਗਾ ਵੀ ਰਾਜ ਭਾਗ ਤੈਨੂੰ ਸਾਰਾ ਹੀ ਦਿੱਤਾ ਤੂੰ ਸਾਡਾ ਪੁੱਤਰ ਅਸੀਂ ਤੁਹਾਡੇ ਮਾਂ ਬਾਪ ਕਹਿੰਦਾ ਵੀ ਮੇਰੀ ਜਨਮ ਦੇਣ ਵਾਲੀ ਮਾਤਾ ਉੱਥੇ ਹੈ ਕਹਿੰਦੇ ਉਹਨੂੰ ਤਾਂ ਅਸੀਂ ਰਥਾਂ ਬੱਗੀਆਂ 'ਚ ਲਿਆਵਾਂਗੇ ਚੱਲ ਭਾਈ ਜਦੋਂ ਉਹ ਤਾਂ ਹੀ ਊਂ ਆਪਾਂ ਕਹਿੰਦੇ ਹੁੰਦੇ ਹਾਂਗੇ ਸੁਣਦੇ ਹੁੰਦੇ ਹਾਂ ਭਾਈ ਸੁਣੀ ਨਹੀਂ ਆਏ ਨਹੀਂ ਤੀ ਕਹਾਣੀ ਨਹੀਂ ਤੀ ਸੁਣੀ ਵੀ ਕਿਵੇਂ ਕਿ ਲੱਲੂ ਕਰੇ ਕਵੱਲੀਆਂ ਰੱਬ ਸਿੱਧੀਆਂ ਕਰਦਾ ਜਾਵੇ ਇਸ ਤਰ੍ਹਾਂ ਰੱਬ ਸਿੱਧੀਆਂ ਕਰਦਾ ਭਾਈ ਚੱਲ ਉਹਦੀ ਮਾਤਾ ਵੀ ਲਿਆਂਦੀ ਭਾਈ ਉਹਦੀਆਂ ਭਰਜਾਈਆਂ ਤਾਂ ਝਾਕਣ ਜਦੋਂ ਰਥ ਵੱਗੀਆਂ ਆ ਗਈਆਂ ਬਾਹਰ 'ਚ ਲੈਣ ਮਾਤਾ ਨੂੰ ਅਤੇ ਉੱਧਰੋਂ ਲੱਲੂ ਦੇ ਤਾਜ ਲੱਗਿਆ ਹੋਇਆ ਆਇਆ ਮਾਤਾ ਨੂੰ ਲੈਣ ਵੀ ਚੱਲ ਮਾਤਾ ਉਹ ਵੀ ਝਾਕਣ ਵੀ ਹਾਏ ਅਸੀਂ ਤਾਂ ਜ਼ਹਿਰ ਪਾ ਕੇ ਦਿੱਤੀ ਸੀ ਇਹ ਤਾਂ ਜਿਉਂਦਾ ਰਹਿ ਗਿਆ ਚੱਲ ਭਾਈ ਉਹਨਾਂ ਨੇ ਵੀ ਫਤਿਹ ਵਧਾਊਗੀ ਕਰੀ ਲੱਲੂ ਨੂੰ ਸਾਰੇ ਪਰਿਵਾਰ ਨੂੰ ਭਾਈ ਰਾਜ ਮਹਿਲਾਂ 'ਚ ਲੈ ਗਿਆ ਕਹਿੰਦਾ ਤੁਸੀਂ ਅਜਿਹੀ ਜੀ ਕਰਤੀ ਠੀਕ ਹੈ ਮੈਨੂੰ ਰੋਟੀ ਨਹੀਂ ਦਿੰਦੀਆਂ ਚੱਲ ਹੁਣ ਤੁਸੀਂ ਸਾਰੇ ਉੱਥੇ ਮਹਿਲਾਂ 'ਚ ਚੱਲੋ ਆਪਾਂ ਸਾਰਾ ਪਰਿਵਾਰ ਉੱਥੇ ਮੌਜਾਂ ਕਰਾਂਗੇ ਨਾਲੇ ਭਾਈ ਲੱਲੂ ਨੇ ਰਾਜੇ ਨੇ ਲੱਲੂ ਦਾ ਵਿਆਹ ਕਰਤਾ ਬੱਚੇ ਬੱਚੀਆਂ ਹੋਏ ਆਹ ਸੀ ਭਾਈ ਲੱਲੂ ਦੀ ਕਹਾਣੀ